ਬਿਲਕੁਲ ਹੀ ਉਸੇ ਤਰ੍ਹਾਂ ਬਣਾਇਆ ਗਿਆ ਹੈ ਜਿਵੇਂ ਸਾਡੀ ਧਰਤੀ ਦਾ ਉੱਤਰੀ ਧਰੁਵ ਦੱਖਣੀ ਧਰੁਵ ਹੈ। ਧਰਤੀ ਜਿਹੜੀ ਹੈ ਪੱਛਮ ਤੋਂ ਪੂਰਬ ਵੱਲ ਨੂੰ ਆਪਣੇ ਧੁਰੇ ਦੇ ਦੁਆਲੇ ਘੁੰਮਦੀ ਹੈ। ਸੋ ਸੇਮ ਸਾਨੂੰ ਇਸ ਤਰ੍ਹਾਂ ਪੂਰੀ ਹੀ ਫੀਲਿੰਗ ਪੂਰੀ ਜਿਹੜੀ ਧਰਤੀ ਜਿਸ ਨੂੰ ਘੁੰਮਦੀ ਉਹਦੇ ਬਾਰੇ ਪਤਾ ਲੱਗਦਾ। ਸੋ ਸਾਡੀ ਧਰਤੀ ਦੇ ਉੱਤੇ ਜਿਹੜੇ ਬੱਚੇ 7 ਮਹਾਂਦੀਪ ਨੇ ਔਰ 5 ਮਹਾਂਸਾਗਰ ਨੇ। ਜਿਹੜੇ 7 ਮਹਾਂਦੀਪ ਨੇ ਉਹ ਕਿਹੜੇ ਕਿਹੜੇ ਮਹਾਂਦੀਪ ਨੇ? ਅਸੀਂ ਕਿਹੜੇ ਮਹਾਂਦੀਪ 'ਚ ਰਹਿੰਦੇ ਹਾਂ? ਏਸ਼ੀਆ ਮਹਾਂਦੀਪ। ਸਾਡਾ ਭਾਰਤ ਕਿਹੜੇ ਮਹਾਂਦੀਪ 'ਚ ਹੈ? ਏਸ਼ੀਆ ਮਹਾਂਦੀਪ ਦੇ ਵਿੱਚ। ਔਰ ਏਸ਼ੀਆ ਦੇ ਨਾਲ ਹੀ ਬਿਲਕੁਲ ਹੀ ਏਸ਼ੀਆ ਮਹਾਂਦੀਪ ਦੇ ਨਾਲ ਹੀ ਜਿਹੜਾ ਸਾਡਾ ਗੁਆਂਢੀ ਮਹਾਂਦੀਪ ਹੈ ਯੂਰਪ ਮਹਾਂਦੀਪ ਹੈ। ਕਿਹੜਾ ਮਹਾਂਦੀਪ ਹੈ? ਯੂਰਪ ਮਹਾਂਦੀਪ। ਏਸ਼ੀਆ ਔਰ ਯੂਰਪ ਦੇ ਭੂ ਭਾਗ ਨੂੰ ਮਿਲਾ ਕੇ ਯੂਰੇਸ਼ੀਆ ਵੀ ਕਹਿੰਦੇ ਨੇ, ਯੂਰੇਸ਼ੀਆ ਵੀ ਕਹਿੰਦੇ ਨੇ। ਸੋ ਜਿਹੜਾ ਭਾਰਤ ਅਤੇ ਚੀਨ ਇਹ ਜਿਹੜੇ ਏਸ਼ੀਆ ਮਹਾਂਦੀਪ ਦੇ ਸਭ ਤੋਂ ਵੱਡੇ ਦੇਸ਼ ਨੇ ਔਰ ਦੁਨੀਆ ਦੇ ਵਿੱਚ ਵੀ ਆਬਾਦੀ ਪੱਖੋਂ ਵੀ ਚੀਨ ਪਹਿਲੇ ਨੰਬਰ 'ਤੇ